सामने बाबा जी की फोटो लगी आ, इतने सारिया फोटोज रखिया, मैमरीज सारिया अपनिया। सत श्री अकाल जी, की हाल चाल है जी सारे का। ता सारे का बहुत बहुत स्वागत है ताड़े अपने यूट्यूब चैनल पर। ठीक है, अज का ब्लॉग आप होम टूर से बनावे। होम टूर पार्ट वन आप ऑलरेडी अपलोड किया हुआ, जो चैनल बनया फस्ट वीडियो से मल्ली होम टूर पार्ट वन, हूँ जी पार्ट टू। ठीक है, काफ़ी टाइम बाद बना रहे क्योंकि काफ़ी चीज़ा मिस सी वे चो। ठीक है, तो हूँ इस दूसरी वीडियो आप सब कुछ कवर कर देंगे, तो बने रहो इस ब्लॉग च। तो उम्मीद करता तुम्हें पसंद आएगा, तो जो चैनल पर पहली वारी आए तो सबसक्राइब करना ना भुल्यो। तो चलो शुरू करते हैं ब्लॉग। हाँ जी, जिथे मैं खड़ा हाँ जी, ये हैगी अपनी हवेली। ठीक है, तो पहला आप हवेली तो शुरू करते हैं, फिर आप जावे घर वाल। ठीक है, क्योंकि पिछले ब्लॉग आप हवेली नहीं दिखाई, तुम अपनी हवेली है तुम दिखाने आप पूरी। और आ जी अपनी सामने कोठी। ठीक है, तो आप हवेली जा इस वे चलो आप शुरू करते हैं। आ जी इतने काफ़ी बूटे वगैरह लाए हुए आप। ठीक है, तो तुम देख सकते हैं किन्ने वधिया बूटे, काफ़ी टाइम हो गया लाया नूं, ऐ वधिया ग्रोथ हो गई इन्हां दी। आह अमरूद का बूटा आ। ठीक है, तो हाँ देखो अमरूद भी पे आ। हाँ देखो तुसी इधर पाम ट्री जड़े होंगे आ। ठीक है, वह आ, तो इन्हों की थोड़ी कटिंग कराती है आप। देखो कट आ पूरे, सिर्फ उत्तों रहन दते आ। अगे भी होर बूटे लगे, साफ सफाई उदा करा दी, इतने होर भी एक दो बूटे से कंघी बम लगा हुआ आ। ठीक है, सारी आप बूटे वाली स्पेस रखी है, अजे होर भी आप लिया बकरे बकरे इतने लावे आ। बड़े सोहने हो गए से, भरे पे से, तो आप एक बार उदा साफ सफाई इन्हों की कराती आ। आया जी अपना देसी चूल्हा। ठीक है, तो इतने साग सूग बना ली दा, दादी जी ने शौक है इतने बना लेंगे आ। होर भी अपने बूटे लगे पे आ गमलिया च, आ भी कंघी पाम का लगा पिया आ, तो होर सारिया डिफरेंट डिफरेंट वरायटियां आ। एलोवेरा लगी पई आ। ठीक है, हाँ देख सकते हो तुम, अज धुप बड़ी वधिया लगी है। चलो वधिया गल ऐ लगी रहे। ठीक है, हाँ देखो सारिया वरायटियां बूटे लगे आ। तो बहुत पुराना दरख्त इतने लगा आ, यदि झाड़ करनी बंदी बहुत भारी ज्यादा है। यदा मैं ना नहीं पता कि बहुत पुराना इतने की भी साफ सफाई कराई हुई है। ठीक है, तो अगे तू आप दिखाने जी मेन चीज़ अपना ऑफिस। ठीक है, ये आप रीसेंटली तैयार करवाया, आयो लॉक खुला ही पाया, खुले पाया लॉक यदा। वाहेगुरु जी, ये लाइटा वगैरह ऑन कर लें, पापा ने ऑफिस बनाया बहन उठन। ठीक है, लो जी करो चैक कर, तुहानू पूरा व्यू दिखाने किवें आ जी ऑफिस, कमेंट करके जरूर दस्यो। सामने बाबा जी की फोटो लगी आ। ठीक है जी, अच्छा क्लॉक भी लगा, इतने बहन ली चेयरस भी आप रखी। ठीक है, इतने बैठ के आप कभी कभी फील ली दी। चलो जी सैट है कम। सो जी ये आप ऑफिस है अपना। ठीक है, बैठ उठन बनाया, किवें लगे कमेंट करके जरूर दस्यो, डिजाइनिंग वगैरह कि पी वी सी लगी। ठीक है, लाइट्स वगैरह कि ओके आ सब कम। अगे इतने अपना खड़ा आया जी स्पलेंडर। ठीक है, तो ये अजक खड़ा ही रहा, इन आप वाला चलाई जानी है क्योंकि जाना जुना तो होंगे नहीं, हम सर्दियों से बहर बुहर घट ही निकली जा। इतने कार खड़ी होंगी अपनी i20, वो पापा ने खड़ी आ, तो स्कूटरी भी नहीं अज क्योंकि वो तुम्हें पता प्रब लै गया, वो पेपर चलते आ। तो यही है जी अपनी हवेली। ठीक है, तो हूँ आप अगों चलते हैं, आप घर चलते हैं, फिर आप अगों कंटिन्यू करते हैं ब्लॉग में घर जाके। ठीक है, चलो बने रहो ब्लॉग च। ये तुसी देख रहे हो जो मल्ली होम आप लिखवाया गेट के उपर, गेट नवा ही लगा है, कुछ महीने ही हुए आ, ताया ताजा गेट लगा है, सर्दियों से अपना लवाया। तो किवें लगा यहाँ डिजाइन, तुम ये भी जरूर दस्यो किवें लगता, ओके रिपोर्ट लगता कि नहीं, मल्ली होम जचता कि नहीं। ठीक है,
ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਹਜੇ ਨਵਾਂ ਹੀ ਲਵਾਇਆ ਆਪਾਂ, ਥੋੜ੍ਹਾ ਟਾਈਮ ਨਹੀਂ ਹੋਇਆ। ਚਲੋ ਚੱਲੀਏ ਆਪਾਂ। ਚਲੋ ਜੀ ਹੁਣ ਆ ਗਏ ਆਪਾਂ ਘਰ ਦੇ ਅੰਦਰ। ਹੁਣ ਅੰਦਰੋਂ ਤੁਹਾਨੂੰ ਸਾਰਾ ਦਿਖਾਉਂਦੇ ਹਾਂ ਆਪਾਂ। ਆਪਣੇ ਪੈਰ ਧੋ ਲਏ ਗਾਲਾਂ ਤੋਂ ਬਚ ਕੇ। ਸੋ ਜੀ ਇੱਧਰ ਹੈਗੇ ਦੋ ਵਾਸ਼ਰੂਮ, ਠੀਕ ਆ, ਅਤੇ ਇੱਧਰ ਲੱਗਾ ਵਾਸ਼ ਬੇਸ਼ਨ, ਠੀਕ ਆ। ਅਤੇ ਇਹ 'ਚ ਆਪਾਂ ਆਪਣਾ ਸਵੇਰੇ ਉੱਠ ਕੇ ਮੂੰਹ ਮਾਂ ਦੇਖ ਲਈਦਾ, ਠੀਕ ਆ। ਅਤੇ ਚਲੋ ਅੱਗੇ ਚੱਲਦੇ ਹਾਂ ਆਪਾਂ। ਇਹ ਆ ਜੀ ਆਪਣਾ ਵਿਹੜਾ, ਕਾਫੀ ਖੁੱਲ੍ਹਾ। ਆਹ ਹੈਗਾ ਆਪਣਾ ਬਰਾਂਡਾ ਘਰ ਦਾ, ਖੁੱਲ੍ਹਾ ਤਾਂ ਪਿਆ, ਵੈਸੇ ਇਹ ਵੀ ਬਥੇਰਾ ਆ, ਕਿ ਦੇਖ ਸਕਦੇ ਹਾਂ ਸਪੇਸ ਤਾਂ ਬਥੇਰੀ ਖੁੱਲ੍ਹੀ ਆ, ਠੀਕ ਆ। ਅੱਗੇ ਆ ਹੈਗਾ ਆਪਣਾ ਸਟੋਰ, ਇੱਥੇ ਐਕਸਟਰਾ ਭਾਂਡੇ ਵਗੈਰਾ ਰੱਖਣ ਲਈ ਆਪਾਂ ਬਣਾਇਆ ਹੋਇਆ, ਠੀਕ ਆ। ਬਾਕੀ ਜਿਹੜੇ ਕਲੋਥਸ ਵਗੈਰਾ ਯੂਜਲੀ ਪਾਈਦੇ ਆ ਰੈਗੂਲਰ ਬੇਸਿਸ 'ਤੇ ਉਹ ਪਾਏ ਆ, ਥੋੜ੍ਹਾ ਕੱਪੜੇ ਰੱਖੇ ਆ, ਅਤੇ ਅਲਮੀਰਾ ਐਕਸਟਰਾ ਜਿਹੜੀ ਸੀ ਉਹ ਇੱਥੇ ਰੱਖੇ ਆ, ਠੀਕ ਆ। ਚਲੋ ਚੱਲਦੇ ਹਾਂ ਆਪਾਂ ਕਰਦੇ ਅੰਦਰ ਅਤੇ ਦੇਖਦੇ ਹਾਂ। ਆਹ ਜੀ ਆਪਣੀ ਲੋਬੀ, ਠੀਕ ਆ, ਆਹ ਤੁਸੀਂ ਦੇਖ ਸਕਦੇ ਹਾਂ ਲੋਬੀ ਆਪਣੀ, ਠੀਕ ਆ। ਆਹ ਰੈਫਰੀਜਰੇਟਰ ਆ, ਆਹ ਚੇਅਰਸ ਲਗਾਈਆਂ ਹੋਈਆਂ, ਅਤੇ ਟੇਬਲ ਰੱਖਿਆ ਆਪਾਂ। ਆਹ ਆਪਾਂ ਐਕਸਟਰਾ ਅਲਮੀਰਾ ਬਣਾਈ ਸੀ, ਇਹਦੇ ਵਿੱਚ ਬੁੱਕਸ ਰੱਖਣੀਆਂ ਹੁੰਦੀਆਂ ਸੀਗੀਆਂ, ਉਦੋਂ ਬੁੱਕਸ ਲਈ ਸਪੇਸ ਨਹੀਂ ਸੀ ਤਾਂ ਆਪਾਂ ਇਸ ਕਰਕੇ ਬਣਾਈ ਸੀ, ਠੀਕ ਆ। ਆਹ ਹੈਗਾ ਜੀ ਆਪਣੇ ਗ੍ਰੈਂਡ ਪੇਰੈਂਟਸ ਦਾ ਰੂਮ, ਤੁਹਾਨੂੰ ਪਿਛਲੇ ਵਲੌਗ 'ਚ ਵੀ ਦਿਖਾਇਆ ਸੀ ਆਪਾਂ। ਅਤੇ ਚਲੋ ਆਪਾਂ ਅੱਗੇ ਚੱਲਦੇ ਹਾਂ। ਪਿਛਲੀ ਵਾਰੀ ਜਿਹੜੀ ਚੀਜ਼ ਤੁਹਾਨੂੰ ਨਹੀਂ ਸੀ ਦਿਖਾਈ ਸੀ ਉਹ ਸੀ ਇਹ ਵਾਲਾ ਰੂਮ ਸਪੈਸ਼ਲੀ, ਠੀਕ ਆ। ਅਤੇ ਇਹ ਰੂਮ ਆਪਾਂ ਬਾਬਾ ਜੀ ਦਾ ਬਣਾਇਆ, ਠੀਕ ਆ, ਉਹਦੇ ਵਿੱਚ ਪ੍ਰੋਪਰਲੀ ਨਹੀਂ ਸੀ ਮੈਂ ਦਿਖਾਇਆ, ਠੀਕ ਆ। ਇੱਥੇ ਪਾਠ ਪੂਜਾ ਕਰਨ ਲਈ ਰੂਮ ਬਣਾਇਆ ਸਪੈਸ਼ਲੀ, ਠੀਕ ਆ। ਕਿਵੇਂ ਦਾ ਲੱਗਾ ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਹ ਜ਼ਰੂਰ ਦੱਸਿਓ ਕਿਵੇਂ ਦਾ ਸਾਰਾ ਤੁਹਾਨੂੰ ਲੱਗਾ। ਇਹਦੇ ਵਿੱਚ ਆਪਾਂ ਟੋਇਜ਼ ਰੱਖੇ ਆ, ਠੀਕ ਆ, ਡਿਜ਼ਾਇਨ ਇਹਦਾ ਕਿਵੇਂ ਦਾ। ਅਤੇ ਇਹ ਅੱਗੇ ਆਪਣਾ ਆ ਜਾਂਦਾ ਇੱਧਰ ਹੀ ਨਾਲ ਹੀ ਆਪਣਾ ਡਰਾਇੰਗ ਰੂਮ, ਠੀਕ ਆ। ਥੋੜ੍ਹਾ ਲਾਈਟਸ ਵਗੈਰਾ ਕਰ ਦੀ ਗਿਆ ਹੁਣ, ਠੀਕ ਆ, ਚੈੱਕ ਕਰੋ। ਇੱਥੇ ਸਾਰੀਆਂ ਫੋਟੋਜ਼ ਰੱਖੀਆਂ, ਮੈਮਰੀਜ਼ ਸਾਰੀਆਂ ਆਪਣੀਆਂ, ਆਪਣਾ ਸ਼ੋਕੇਸ, ਠੀਕ ਆ। ਇਹਦੇ ਵਿੱਚ ਆਪਣੀਆਂ ਸਾਰੀਆਂ ਟਰੋਫੀਜ਼ ਵਗੈਰਾ ਪਈਆਂ ਮੇਨ ਲਾਈਟ 'ਚ ਆ ਕੇ, ਤੁਹਾਨੂੰ ਸਾਰਾ ਚੈੱਕ ਕਰਾ ਦਿੰਦੇ ਹਾਂ, ਲਓ ਜੀ, ਠੀਕ ਆ। ਆ ਸੋਫਾ ਵੀ ਥੋੜ੍ਹਾ ਟਾਈਮ ਹੀ ਹੋਇਆ ਐਡ ਕੀਤਾ ਆਪਾਂ, ਨਹੀਂ ਹੋਈ ਆ, ਅਤੇ ਇਹਦੇ ਵਿੱਚ ਸਾਰੀਆਂ ਅਚੀਵਮੈਂਟਸ ਆ, ਠੀਕ ਆ। ਅਤੇ ਵੈਸੇ ਤਾਂ ਸਾਰੀਆਂ ਪਾਪਾ ਦੀਆਂ ਜਾਂ ਮੇਰੀਆਂ ਤਾਂ ਥੋੜ੍ਹੀਆਂ ਜਾਂ ਆਹੀ ਆ, ਥੋੜ੍ਹੇ ਮੈਡਲ ਵਗੈਰਾ ਪਏ ਮੇਰੇ, ਅਤੇ ਦੋ ਕੁ ਟਰੋਫੀਜ਼ ਪਈਆਂ ਆ। ਆਹ ਦੇਖੋ ਆਹ ਮੇਰੀ ਹੈਗੀ ਆ, ਇਹ ਪੱਗ ਦੇ ਕੰਪੀਟੀਸ਼ਨ 'ਚ ਮੇਰਾ ਥਰਡ ਪ੍ਰਾਈਜ਼ ਆਇਆ ਸੀ, ਅਤੇ ਇੱਕ ਮੇਰੀ ਉਹ ਪਿੱਛੇ ਟਰੋਫੀ ਪਈ ਆ ਹਾਊਸ ਕੈਪਟਨ ਦੀ, ਠੀਕ ਆ। ਅਤੇ ਇਹ ਆ ਜੀ ਆਪਣਾ ਡਰਾਇੰਗ ਰੂਮ, ਹੁਣ ਆਪਾਂ ਅੱਗੇ ਚੱਲਦੇ ਹਾਂ, ਠੀਕ ਆ। ਕਿਵੇਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਲਾਈਟਿੰਗ ਸਿਸਟਮ ਕਿਵੇਂ ਦਾ ਲੱਗਾ ਤੁਹਾਨੂੰ ਸਭ ਕੁਛ, ਅਤੇ ਅੱਗੇ ਚੱਲਦੇ ਹਾਂ ਆਪਾਂ। ਸੋ ਇਹ ਆ ਜੀ ਆਪਣਾ ਰੂਮ, ਠੀਕ ਆ। ਇਹ ਤਾਂ ਤੁਹਾਨੂੰ ਪਤਾ ਹੀ ਆ, ਵਲੌਗ 'ਚ ਵੀ ਤੁਹਾਨੂੰ ਦਿਖਾਇਆ ਸੀ ਹੈ ਨਾ ਆਪਾਂ ਪਿਛਲੇ 'ਚ। ਅਤੇ ਆਪਣੀ ਅਲਮੀਰਾ ਆ, ਠੀਕ ਆ, ਹੋਰ ਦੀ ਹੋਰ। ਇਹ ਰੂਮ ਤਾਂ ਤੁਸੀਂ ਚੰਗੀ ਤਰ੍ਹਾਂ ਰੂਬ ਰੂਮ ਆ, ਇਸ ਰੂਮ ਦੇ ਪਿਛਲੇ ਵਲੌਗ 'ਚ ਤੁਹਾਨੂੰ ਮੈਂ ਦਿਖਾਇਆ ਸੀ ਸਾਰਾ ਰੂਮ। ਕਿਵੇਂ ਦਾ ਲੱਗਾ ਲਾਈਟਿੰਗ ਸਿਸਟਮ ਜ਼ਰੂਰ ਦੱਸਿਓ, ਠੀਕ ਆ। ਚਲੋ ਅੱਗੇ ਆਪਾਂ ਚੱਲਦੇ ਹਾਂ। ਇਹ ਰੂਮ ਆਪਣੇ ਪੜਦਾਦਾ ਜੀ ਦਾ, ਠੀਕ ਆ। ਅਤੇ ਅੱਗੇ ਆਪਾਂ ਉੱਪਰ ਚੱਲਦੇ ਹਾਂ, ਠੀਕ ਆ, ਕਰਦੇ ਹਾਂ ਐਕਸਪਲੋਰ। ਚਲੋ ਆ ਜਾਓ। ਇੱਥੇ ਆਪਾਂ ਰੱਖਿਆ ਹੋਇਆ ਮੈਟ, ਅਜੇ ਵੀ ਉੱਪਰ ਆਉਂਦਾ ਆ, ਚੱਪਲ ਵਗੈਰਾ ਸਾਫ ਕਰ ਸਕਦਾ ਉਹਦੇ ਨਾਲ ਫਿਰ। ਆਹ ਤਾਂ ਪਿਛਲੇ ਵਲੌਗ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਆਪਾਂ ਦਿਖਾਇਆ ਸੀਗਾ, ਸਟਾਰਟ ਹੀ ਇੱਥੋਂ ਕੀਤਾ ਸੀ,
ਉਦੋਂ ਇੰਨਾ ਪਤਾ ਨਹੀਂ ਸੀ ਵਲੋਗਿੰਗ ਦਾ, ਇੱਦਾਂ ਹੀ ਮੂੰਹ ਚੱਕ ਕੇ ਸ਼ੁਰੂ ਕਰ ਲਿਆ ਸੀ, ਪਰ ਤੁਸੀਂ ਬਹੁਤ ਪਿਆਰ ਦਿੱਤਾ ਉਸ ਵੀਡੀਓ ਨੂੰ। ਸੋ ਇਹ ਆ ਜੀ ਆਪਣੀ ਬਾਲਕੋਨੀ, ਠੀਕ ਆ, ਇੱਥੇ ਵੀ ਕਾਫੀ ਸਪੇਸ ਆ ਇੱਧਰ ਨੂੰ। ਤੁਸੀਂ ਦੇਖ ਸਕਦੇ ਇੱਥੋਂ ਪਿੰਡ ਦਾ ਵਿਊ ਵੀ ਆਉਂਦਾ ਬਾਕੀ, ਠੀਕ ਆ ਜੀ। ਇਹ ਆਪਣੀ ਬਾਲਕੋਨੀ ਆ, ਠੀਕ ਆ, ਇੱਕ ਬੈਕ ਸਾਈਡ 'ਤੇ ਵੀ ਆ, ਉੱਧਰ ਵੀ ਆਪਾਂ ਤੁਹਾਨੂੰ ਇੱਕ ਵਾਰੀ ਦਿਖਾਉਂਦੇ ਹਾਂ। ਚਲੋ ਉੱਧਰਲੀ ਪਿਛਲੀ ਸਾਈਡ 'ਤੇ ਵੀ ਤੁਹਾਨੂੰ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਦਿਖਾਉਂਦੇ ਹਾਂ। ਲਓ ਜੀ ਦੇਖ ਸਕਦੇ ਹੋ ਤੁਸੀਂ ਇੱਥੇ, ਇੱਥੇ ਵੀ ਪਿੱਛੇ ਇੰਨੀ ਕੁ ਸਪੇਸ ਛੱਡੀ ਹੋਈ ਆ, ਠੀਕ ਆ। ਉਹ ਸਟੋਰ ਦਾ ਰੂਮ ਆ ਇਹ ਵਾਲਾ, ਅਤੇ ਉਹਦੇ ਚੈੱਕ ਕਰ ਸਕਦੇ ਹਾਂ। ਅਤੇ ਚਲੋ ਚੱਲਦੇ ਹਾਂ ਬਾਕੀ ਆਪਾਂ ਅੱਗੇ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਉੱਪਰ, ਠੀਕ ਆ। ਅੱਛਾ, ਅਤੇ ਆਹ ਇਹ ਆਪਣੇ ਭਰਾ ਨੇ ਆਪਾਂ ਨੂੰ ਗਿਫਟ ਕੀਤੀ ਸੀ ਫੋਟੋ, ਠੀਕ ਆ, ਪਰਮ ਭਰਾ ਨੇ ਆਪਣੇ ਜਨਮ ਦਿਨ 'ਤੇ ਗਿਫਟ ਕੀਤੀ ਸੀ। ਦੇਖ ਸਕਦੇ ਤੁਸੀਂ ਬਹੁਤ ਪਿਆਰਾ ਗਿਫਟ ਦਿੱਤਾ ਸੀ ਉਹਨੇ ਆਪਾਂ ਨੂੰ ਬਰਥਡੇ 'ਤੇ। ਅਤੇ ਚਲੋ ਆਪਾਂ ਅੱਗੇ ਚੱਲਦੇ ਹਾਂ ਉੱਪਰ, ਠੀਕ ਆ। ਉੱਪਰ ਪਿਛਲੀ ਵਾਰੀ ਤੁਹਾਨੂੰ ਨਹੀਂ ਸੀ ਦਿਖਾਇਆ ਉਸ ਵਲੋਗ 'ਚ ਵੀ, ਅਤੇ ਸੋ ਆਪਾਂ ਕਵਰ ਕਰਾਂਗੇ ਇਸ ਵਲੋਗ ਦੇ ਵਿੱਚ ਸਾਰਾ ਉੱਪਰੋਂ ਵੀ। ਧੁੱਪ ਬਾਹਲੀ ਤਿੱਖੀ ਲੱਗੀ ਹੋਈ ਆ, ਠੀਕ ਆ। ਆ ਗਏ ਹਾਂ ਜੀ ਆਪਾਂ ਉੱਪਰ, ਠੀਕ ਆ। ਉੱਪਰ ਹਜੇ ਟਾਈਲਾਂ ਵਗੈਰਾ ਨਹੀਂ ਲਵਾਈਆਂ, ਉਹਦੀ ਫਰਸ਼ ਪਿਆ ਹੋਇਆ ਆ, ਥੋੜ੍ਹਾ ਰੁਕ ਕੇ ਕਰਾਵਾਂਗੇ ਉਹ ਵੀ ਕੰਮ ਆਪਾਂ। ਅਤੇ ਆਹ ਐਕਸਰਸਾਈਜ਼ ਲਈ ਲਵਾਇਆ ਸੀ ਆਪਾਂ, ਲਮਕਣ ਵਗੈਰਾ ਲਈ, ਠੀਕ ਆ। ਜਦੋਂ ਐਕਸਰਸਾਈਜ਼ ਕਰੀ ਸੀ ਉਦੋਂ ਥੋੜ੍ਹਾ ਇੱਥੇ ਆ ਕੇ ਵਾਰਮ ਅਪ ਹੋ ਜਾਈਦਾ। ਸੋ ਇੱਥੇ ਤੁਸੀਂ ਦੇਖ ਸਕਦੇ ਆ ਵਿਊ ਕਾਫੀ ਵਧੀਆ ਆ ਜਾਂਦਾ ਪਿੰਡ ਦਾ। ਉਹ ਸਪੇਸ ਤਾਂ ਇੱਥੇ ਵੀ ਬਹੁਤ ਖੁੱਲ੍ਹੀ ਆ। ਆਪਾਂ ਥਰਡ ਫਲੋਰ 'ਤੇ ਆ ਗਏ ਹਾਂ, ਅਤੇ ਆਹ ਰੂਮ ਤਾਂ ਬੰਦ ਹੀ ਰਹਿੰਦਾ ਆ, ਠੀਕ ਆ, ਕੁਛ ਹੈ ਨਹੀਂ। ਤਾਂ ਇੱਧਰ ਵਾਸ਼ਰੂਮ ਆ ਆਪਣਾ, ਅਤੇ ਇੱਧਰ ਆਪਣਾ ਜਿਮ ਦਾ ਥੋੜ੍ਹਾ ਸਮਾਨ ਪਿਆ ਆ, ਠੀਕ ਆ। ਐਕਸਰਸਾਈਜ਼ ਵਗੈਰਾ ਕਰਨ ਲਈ ਆਪਾਂ ਜੇ ਸਮਾਨ ਰੱਖਿਆ ਸਾਰਾ ਅੰਦਰ ਸ਼ਿਫਟ ਕਰਤਾ, ਅਤੇ ਕਾਫੀ ਖਾਲੀ ਸਪੇਸ ਹੀ ਆ। ਸੋ ਚਲੋ ਆਪਾਂ ਇੱਕ ਵਾਰੀ ਤੁਹਾਨੂੰ ਫੋਰਥ ਫਲੋਰ 'ਤੇ ਵੀ ਖੜ੍ਹਦੇ ਹਾਂ, ਇੱਕ ਵਾਰੀ ਉੱਥੋਂ ਵੀ ਪਿੰਡ ਦਾ ਵਿਊ ਦਿਖਾ ਦਿੰਦੇ ਹਾਂ। ਕਿਵੇਂ ਲੱਗਾ ਸਭ ਕੁਛ ਦਾ ਵਲੌਗ ਜਾਂ ਘਰ ਕਿਵੇਂ ਲੱਗਾ ਸਾਰਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਲਓ ਜੀ ਆਪਾਂ ਆ ਗਏ ਹਾਂ ਫੋਰਥ ਫਲੋਰ 'ਤੇ, ਠੀਕ ਆ। ਇਹ ਹੈ ਜੀ ਆਪਣੀ ਟੈਂਕੀ ਪਾਣੀ ਵਾਲੀ, ਇੱਥੋਂ ਤਾਂ ਪੂਰਾ ਪਿੰਡ ਹੈ ਚੰਗੀ ਤਰ੍ਹਾਂ ਦਿਖ ਜਾਂਦਾ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਉਹ ਵੀ ਫੋਨ ਨਾ ਡਿੱਗ ਜੇ ਕਿਤੇ, ਹੋਰ ਵਲੌਗ ਬਣਾਉਂਦਾ ਬਣਾਉਂਦਾ ਕੁਛ ਹੋਰ ਹੀ ਭੰਜ ਜੇ ਆਪਣਾ, ਠੀਕ ਆ। ਵਧੀਆ ਵਿਊ ਆ ਜਾਂਦਾ ਪਿੰਡ ਦਾ, ਅਤੇ ਆਹ ਵੀ ਖਾਲੀ ਸਪੇਸ ਸੀ ਇੱਧਰ ਨੂੰ, ਡਿਜ਼ਾਈਨ ਦੇ ਵਿੱਚ ਹੀ ਇੱਦਾਂ ਡਿਜ਼ਾਈਨ ਬਣਿਆ ਸੀ ਨਾ ਕੋਠੀ ਦਾ। ਅਤੇ ਫਾਈਨਲੀ ਇਹ ਆਖਰੀ ਫਲੋਰ ਆ ਆਪਣਾ, ਬੰਦਾ ਥੱਕ ਜਾਂਦਾ ਇੰਨੇ ਫਲੋਰ ਚੜ੍ਹ ਚੜ੍ਹ ਕੇ, ਠੀਕ ਆ। ਬਾਕੀ ਤੁਸੀਂ ਪਿੰਡ ਦੇਖ ਸਕਦੇ ਆ ਆਪਣਾ। ਅਤੇ ਇਹੀ ਸੀ ਅੱਜ ਦਾ ਵਲੌਗ, ਕਿਵੇਂ ਲੱਗਾ ਪਾਰਟ 2, ਠੀਕ ਆ। ਅਤੇ ਆਲਮੋਸਟ ਆਪਾਂ ਫਿਰ ਕਵਰ ਹੀ ਕਰਤਾ, ਪਾਰਟ 2 ਵੀ ਕਹਦਾ ਇੱਕ ਹਿਸਾਬ ਦਾ, ਦੁਬਾਰਾ ਤੋਂ ਕੰਪਲੀਟ ਆਪਾਂ ਕਵਰ ਕਰਤਾ। ਅਤੇ ਜਿੱਦਾਂ ਵੀ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਤੁਸੀਂ ਕਮੈਂਟ ਨਹੀਂ ਕਰਦੇ ਅਤੇ ਬਾਕੀ ਸ਼ੇਅਰ ਵੱਧ ਤੋਂ ਵੱਧ ਕਰਿਓ, ਠੀਕ ਆ। ਅਤੇ ਇੱਦਾਂ ਹੀ ਆਪਣੇ ਭਰਾ ਨੂੰ ਸਪੋਰਟ ਕਰਦੇ ਰਹੋ, ਅਤੇ ਜਲਦੀ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ।